चाइना होवे, जापान होवे, कोरिया होवे, उधरले पासे कोरोना ने फिर एक बहुत भयानक रूप ले लिया। भारत दे विच ते कोरोना जिहड़ा हुण कोरोना इस तरीके नाल जिस तरीके नाल उहदी वेव आएगी किन्नी क खतरनाक होएगी ते आपां नूं होर किन्नियां क इस ते सावधानियां वरतनियां पैणगियां। लगभग जिस रफ्तार नाल उत्थे चीज़ां हो रहियां ने 10 लाख तक मौतां हो सकदियां ने कोविड दे कारण। जिवें देखदे हो कि सानूं जिहड़ियां वैक्सीन लाईआं असीं सेफ हाँ कि नहीं हाँ, साबित हो गई सिडनी साइंटिस्ट के द्वारा कि ये बार बार आएगा। हुण जिहड़े ते चाइना दे साइंटिस्ट ने कुछ ने ये किया है कि जिहड़ा ये वाला चाइना विच जिहड़ा स्ट्रेन आया है और जिहड़े आन दा अंदेशा हैगा वो काफी सीरियस होएगा और उहदे विच मौत की दर भी बहुत ज्यादा। 7 मरीज हाले तक भारत दे विच ओमिक्रॉन डिजीज़ नाल हाले तक पाए गए ने, भी हुण तक 7 मरीज ही आए ने। लोग ओवें ही विचरन लग गए सी, लोगों वास्ते मास्क भी खत्म हो गए, लोगों वास्ते सब चीज़ां ओवें डेली रूटीन हो गया सी। उन्हां नूं लग्गिया सी शायद करोना की असीं वैक्सीनेशन ला ली आ ते करोना इहदे च मैं भी सीगा भी साडी तां जेब च ही लगन लग गया सी भी जेब च ही है करोना जी कोई गल नहीं। पता नहीं कि ये वाली वेव इतने आने वाले आप फिर फैब मार्च देखिए भी भारत च भी वेव उन्नी तेजी नाल फैल जाए। ये सारी चीजें जेडी है कि सानू अज ही शुरू करनी पैनी है। वो काफी हद तक इस बीमारी बारे वो जान चुके ने, उन्होंने इलाज बारे जान चुके ने, मगर ये इन्नी तेजी नाल फैलदा है इहदी जिहड़ी हुण जिहड़े रिपोर्ट्स भी आ रही है चाइना तो आर फैक्टर जिहनूं असीं कहिंदे मल्टीप्लीकेशन फैक्टर वो इन्ना फास्ट दस्सिया जा रहा है। ਕੋਈ ਵੀ ਹੈਲਥ ਜਿਹੜੀ ਫੈਸਿਲਿਟੀ ਹੈਗੀ ਹੈ ਉਸਨੂੰ ਉਹ ਸੰਭਾਲ ਨਹੀਂ ਸਕੇਗੀ, ਇਹ ਚਾਹੇ ਇੰਡੀਆ ਹੋਵੇ ਜਾਂ ਅਮਰੀਕਾ ਹੋਵੇ ਜਾਂ ਚਾਈਨਾ ਹੋਵੇ ਜਾਂ ਕੋਈ ਵੀ ਦੇਸ਼। ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਰਿੰਦਰ ਸਿੰਘ ਤੇ ਤੁਸੀਂ ਵੇਖ ਰਹੇ ਹੋ ਨਜ਼ਰੀਆ ਬਿਉਣ ਦਾ ਵੇ। ਅੱਜ ਨਜ਼ਰ ਰਹੇਗੀ कोविड ते, कोरोना ते, क्यों? क्योंकि लगता तो यह सी कि शायद वो वक्त टप गया, हुण ना मास्क की लोड़ पैनी है तो ना शायद सैनिटाइजर की लोड़ पैनी है तो ना शायद लोगों तो दूर रह के गल करन दी लोड़ पैनी है। पर जिहड़े आंकड़े, क्योंकि पिछली बार भी चाइना तो शुरू होया तो हुण जिहड़े आंकड़े चाइना तो आ रहे ने डराण वाले ने। चाइना होवे, जापान होवे, कोरिया होवे, उधरले पासे कोरोना ने फिर एक बहुत भयानक रूप ले लिया। इसे दिया चर्चा करांगे कि भारत दे विच ते कोरोना जिहड़ा हुण कोरोना इस तरीके नाल जिस तरीके नाल उहदी वेव आएगी किन्नी क खतरनाक होएगी ते आपां नूं होर किन्नियां क इस ते सावधानियां वरतनियां पैणगियां। इसे ते चर्चा करांगे, साडे नाल जुड़नगे सीनियर डॉक्टर डॉक्टर आर एस बेदी जी। आओ उन्हां दा स्वागत कर लैंदे हां। सत श्री अकाल डॉक्टर साहब। जिहड़ी फिगर है डाटा तो बहुत भयानक आ रहा है, क्योंकि चाइना वाले पास ये कहा जा रहा है कि अगले 3 महीनों के अंदर लगभग जिस रफ्तार नाल उत्थे चीज़ां हो रही ने 10 लाख तक मौतां हो सकदियां ने कोविड के कारण। इस किवें देखते हो कि हुण, क्योंकि पिछली बार भी अक्सर ये देखिया भी सर्दियां इस दौरान ही कोविड एक्टिव हुंदा है ते उनका इंपैक्ट आपां देखदे हां फर्स्ट क्वार्टर दे विच भी उस तरीके नाल। कि भारत नूं ਕਿਵੇਂ ਦੇਖਦੇ ਹੋ ਕਿ ਸਾਨੂੰ ਜਿਹੜੀਆਂ ਵੈਕਸੀਨ ਲਾਈਆਂ ਅਸੀਂ ਸੇਫ ਆ ਕਿ ਨਹੀਂ ਆ? ਦੇਖੋ ਇਹ ਜਿਹੜੇ ਪਹਿਲੀ ਗੱਲ ਤੇ ਇਹ ਹੈ ਕਿ ਕੋਰੋਨਾ ਵਾਸਤੇ ਇਹ ਗੱਲ ਸਾਬਤ ਹੋ ਗਈ ਸੀਗੀ ਸਾਇੰਟਿਸਟ ਦੇ ਦੁਆਰਾ ਕਿ ਇਹ ਵਾਰ-ਵਾਰ ਆਏਗਾ, ਸਿਰਫ ਅਸੀਂ ਇਹ ਦੇਖਣਾ ਹੈ ਜੀਨੋਮ ਸੀਕੁਐਂਸਿੰਗ ਦੇ ਦੁਆਰਾ ਕਿ ਇਹ ਜਿਹੜੇ ਆ ਸਟ੍ਰੇਨ ਆਏਗਾ ਇਹ ਸਟ੍ਰੇਨ ਮਾਈਲਡ ਫਾਰਮ 'ਚ ਆਏਗਾ ਕਿ ਸੀਰੀਅਸ ਫਾਰਮ 'ਚ ਆਏਗਾ। ਹੁਣ ਜਿਹੜੇ ਤੇ ਚਾਈਨਾ ਦੇ ਸਾਇੰਟਿਸਟ ਨੇ ਕੁਛ ਨੇ ਇਹ ਕਿਹਾ ਹੈ ਕਿ ਜਿਹੜਾ ਇਹ ਵਾਲਾ ਚਾਈਨਾ ਵਿੱਚ ਜਿਹੜਾ ਸਟ੍ਰੇਨ ਆਇਆ ਹੈ ਔਰ ਜਿਹੜੇ ਆਉਣ ਦਾ ਅੰਦੇਸ਼ਾ ਹੈਗਾ ਉਹ ਕਾਫੀ ਸੀਰੀਅਸ ਹੋਏਗਾ ਔਰ ਉਹਦੇ ਵਿੱਚ ਮੌਤ ਦੀ ਦਰ ਵੀ ਬਹੁਤ ਜ਼ਿਆਦਾ ਪਾਈ ਜਾਏਗੀ। ਮਗਰ ਜਿੱਥੇ ਤੱਕ ਇੰਡੀਆ ਦਾ ਸਵਾਲ ਹੈ ਤੇ ਇਹ ਮੈਂ ਤੁਹਾਨੂੰ ਇੱਕ ਗਰਵ ਦੇ ਨਾਲ ਇਹ ਗੱਲ ਕਰਨਾ ਚਾਹੁੰਦਾ ਹੈ ਕਿ ਸਾਡੀ ਵੈਕਸੀਨੇਸ਼ਨ ਰੇਟ ਜਿਹੜੀ ਹੈਗੀ ਹੈ ਉਹ ਅੱਛੀ ਸੀਗੀ ਔਰ ਵੈਕਸੀਨੇਸ਼ਨ ਦੀ ਕੁਆਲਿਟੀ ਜਿਹੜੀ ਸੀਗੀ ਉਹ ਵੀ ਅੱਛੀ ਸੀਗੀ। ਸਿਰਫ ਹੁਣ ਅਸੀਂ ਇਹ ਦੇਖਣਾ ਹੈ ਕਿਉਂਕਿ ਲਗਭਗ 6 ਮਹੀਨੇ ਤੋਂ ਉੱਤੇ ਹੋ ਗਏ ਨੇ ਲਾਸਟ ਡੋਜ਼ ਲੱਗੇ ਨੂੰ
ਤੇ ਹੁਣ ਇਸ ਵੇਲੇ ਐਂਟੀਬਾਡੀਜ਼ ਕਿੰਨੀਆਂ ਕਿ ਸਾਡੇ ਸਰੀਰ ਵਿੱਚ ਮੌਜੂਦ ਨੇ ਇਹ ਕਰੋਨਾ ਦੇ ਜਿਹੜਾ ਨਵਾਂ ਸਟ੍ਰੇਨ ਆਏਗਾ ਉਹਨੂੰ ਲੜਨ ਵਾਸਤੇ। ਇਹਦੇ ਵਾਸਤੇ ਗਵਰਨਮੈਂਟ ਆਫ ਇੰਡੀਆ ਨੇ ਆਲਰੇਡੀ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਔਰ ਉਹ ਹਦਾਇਤਾਂ ਵਿੱਚ ਬੜਾ ਕਲੀਅਰਲੀ ਉਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਵੀ ਪੇਸ਼ੈਂਟ ਜਿਹੜੇ ਖਾਂਸੀ ਜ਼ੁਕਾਮ ਨਾਲ ਆਉਣਗੇ ਓਪੀਡੀ 'ਚ ਆਉਣਗੇ ਹਸਪਤਾਲਾਂ ਵਿੱਚ ਜਾਣਗੇ ਕਲੀਨਿਕਸ ਵਿੱਚ ਜਾਣਗੇ ਉਹਨਾਂ ਨੂੰ ਤੁਸੀਂ ਉਹਨਾਂ ਦੀ ਟੈਸਟਿੰਗ ਕਰਨੀ ਹੈ ਔਰ ਉਹਨਾਂ ਨੂੰ ਤੁਸੀਂ ਦੇਖਣਾ ਹੈ ਕਿ ਵੀ ਉਹ ਕਿਹੜੇ ਸਟ੍ਰੇਨ ਦੇ ਨਾਲ ਪੀੜਿਤ ਹੋ ਰਹੇ ਨੇ। ਸੋ ਅਗਰ ਅਸੀਂ ਜੀਨੋਮ ਸਕ੍ਰੀਨ ਜਿਹੜੀ ਸਕੁਐਂਸਿੰਗ ਹੈ ਉਸ ਨੂੰ ਬੜੇ ਐਗਰੈਸਿਵ ਤਰੀਕੇ ਨਾਲ ਕਰਾਂਗੇ ਉਹਦੇ ਨਾਲ ਹੀ ਸਾਨੂੰ ਪਤਾ ਚੱਲੇਗਾ। ਪਹਿਲੀ ਗੱਲ ਇਹ ਕਿ ਸਾਡੇ ਵਾਲਾ ਜਿਹੜਾ ਸਟ੍ਰੇਨ ਹੈ ਇੰਡੀਆ ਵਿੱਚ ਓਮਿਕਰੋਨ ਦਾ ਜਿਹੜਾ ਸਟ੍ਰੇਨ ਹੈ ਉਹ ਜ਼ਿਆਦਾ ਹੈਗਾ ਕਿ ਬਾਕੀ ਸਟ੍ਰੇਨ ਜਿਹੜੇ ਆਪਣੇ ਜਾਪਾਨ ਔਰ ਚਾਈਨਾ ਵਿੱਚ ਜਿਹਨਾਂ ਦਾ ਅੰਦੇਸ਼ਾ ਹੈ ਕਿ ਸਾਹਮਣੇ ਆਉਣਗੇ ਉਹ ਵਾਲਾ ਸਟ੍ਰੇਨ ਹੈ। ਔਰ ਦੂਸਰੀ ਗੱਲ ਇਹ ਦੇਖਣੀ ਹੈ ਜਿਵੇਂ ਮੈਂ ਕਿਹਾ ਕਿ ਸਾਡੀ ਜਿਹੜੀ ਵੈਕਸੀਨੇਸ਼ਨ ਦੀ ਇਮਿਊਨਿਟੀ ਹੈ ਇਸ ਵੇਲੇ ਤੱਕ ਕਿੰਨੀ ਹੱਦ ਤੱਕ ਬਰਕਰਾਰ ਹੈ ਅਗਰ ਉਸਨੂੰ ਹੁਣ ਬੂਸਟ ਕਰਨ ਦੀ ਲੋੜ ਹੈ ਕਿ ਨਹੀਂ ਹੈ। ਬਟ ਯੈਸ ਗਵਰਨਮੈਂਟ ਆਫ ਇੰਡੀਆ ਹੈਜ਼ ਇਸ਼ੂਡ ਐਨ ਅਲਰਟ ਔਰ ਅਲਰਟ ਬਿਲਕੁਲ ਕਲੀਅਰ ਹੈ ਕਿ ਫਸਟ ਸਟੇਜ ਆਫ ਪ੍ਰੀਕੋਸ਼ਨ ਜਿਹੜੇ ਹੈਗੇ ਨੇ ਪਬਲਿਕ ਬੇਸਿਸ ਤੇ ਉਹ ਲਗਾਉਣੇ ਜਿਹੜੇ ਹੈਗੇ ਨੇ ਉਹ ਉਹਨਾਂ ਨੇ ਉਹਦੀ ਹਦਾਇਤ ਦੇ ਦਿੱਤੀ। ਬਿਲਕੁਲ ਡਾਕਟਰ ਸਾਹਿਬ, ਤੇ 7 ਮਰੀਜ਼ ਹਾਲੇ ਤੱਕ ਭਾਰਤ ਦੇ ਵਿੱਚ ਓਮਨੀਕੋਨ ਡਿਜ਼ੀਜ਼ ਨਾਲ ਹਾਲੇ ਤੱਕ ਪਾਏ ਗਏ ਨੇ। ਵੀ ਹੁਣ ਤੱਕ 7 ਮਰੀਜ਼ ਹੀ ਆਏ ਨੇ ਜਿਹਦੇ ਵਿੱਚ ਉੜੀਸਾ 'ਚ ਹੈ ਅਤੇ ਬੈਂਗਲੋਰ ਅਤੇ ਕੇਰਲਾ ਵਾਲੇ ਪਾਸੇ ਨੇ ਫਿਲਹਾਲ। ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਕਿਉਂਕਿ ਪਿਛਲਾ ਜਿਹੜਾ ਦੌਰ ਦੇਖਿਆ ਨਾ ਡਾਕਟਰ ਸਾਹਿਬ, ਠੀਕ ਹੈ ਤੁਸੀਂ ਡਾਕਟਰ ਹੋ ਤੁਹਾਨੂੰ ਸ਼ਾਇਦ ਉਹ ਤਰੀਕੇ ਨੇ, ਲੇਕਿਨ ਆਮ ਪੰਜਾਬੀ ਆਮ ਜਿਹੜਾ ਭਾਰਤ ਵਾਸੀ ਉਹਨੇ ਜਿਹੜਾ ਉਹ ਦੌਰ ਦੇਖਿਆ ਔਰ ਸਹਿਮ ਜਾਂਦਾ ਉਹਦੇ ਵਾਸਤੇ ਕਰੋਨਾ ਵੀ ਉਹੀ ਓਮਨੀਕੋਰ ਸਭ ਚੀਜ਼ਾਂ ਉਹੀ ਨੇ। ਤੁਹਾਨੂੰ ਲੱਗਦਾ ਕਿ ਹੁਣ ਕੀ ਪਿਛਲੀ ਜਿਹੜੀਆਂ ਚੀਜ਼ਾਂ ਤੋਂ ਸਿੱਖਿਆ ਹੋਊਗਾ ਕੁਛ ਲੋਕਾਂ ਨੇ ਵੀ, ਕਿਉਂਕਿ ਲੋਕਾਂ ਦੀ ਹੈਬਿਟ ਚੇਂਜ ਨਹੀਂ ਹੋਈ ਹੈ, ਸਗੋਂ ਲੋਕ ਉਵੇਂ ਹੀ ਵਿਚਰਨ ਲੱਗ ਗਏ ਸੀ। ਲੋਕਾਂ ਵਾਸਤੇ ਮਾਸਕ ਵੀ ਖਤਮ ਹੋ ਗਏ, ਲੋਕਾਂ ਵਾਸਤੇ ਸਭ ਚੀਜ਼ਾਂ ਉਹ ਡੇਲੀ ਰੂਟੀਨ ਹੋ ਗਿਆ ਸੀ। ਉਹਨਾਂ ਨੂੰ ਲੱਗਿਆ ਸੀ ਸ਼ਾਇਦ ਕਰੋਨਾ ਦੀ ਅਸੀਂ ਵੈਕਸੀਨੇਸ਼ਨ ਲਾ ਲਈ ਹੈ ਅਤੇ ਕਰੋਨਾ ਇਹਦੇ 'ਚ ਮੈਂ ਵੀ ਸੀਗਾ, ਵੀ ਸਾਡੀ ਤਾਂ ਜੇਬ 'ਚ ਹੀ ਲੱਗਣ ਲੱਗ ਗਿਆ ਸੀ ਵੀ ਜੇਬ 'ਚ ਹੀ ਹੈ ਕਰੋਨਾ ਜੀ, ਕੋਈ ਗੱਲ ਨਹੀਂ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਉਹ ਦੌਰ ਅਸੀਂ ਨਿਕਲ ਗਏ ਹੁਣ ਉਹ ਸਹਿਮ ਦਾ ਮੋਲ ਜ਼ਿਆਦਾ ਹੋ ਗਿਆ ਕਿ ਹਾਂ ਅਸੀਂ ਵੀ ਨਹੀਂ ਉਹ ਪ੍ਰੀਕੋਸ਼ਨਸ ਵਰਤੀਆਂ ਕਿਤੇ ਦੁਬਾਰਾ? ਇਹ ਤਾਂ ਨਹੀਂ ਕਿ ਇਹ ਵਾਲੀ ਵੇਵ ਇੱਥੇ ਆਉਣ ਵਾਲੇ ਆਪਾਂ ਫਿਰ ਫੈਬ ਮਾਰਚ ਦੇਖੀਏ ਵੀ ਭਾਰਤ 'ਚ ਵੀ ਵੇਵ ਉਨੀ ਤੇਜ਼ੀ ਨਾਲ ਫੈਲ ਜਾਏ? ਦੇਖੀਏ, ਇਤਿਹਾਸ ਵਰਤਣਾ ਬਹੁਤ ਹੀ ਜ਼ਰੂਰੀ ਹੈ ਔਰ ਜਦ ਤੱਕ ਇਹ ਸਟ੍ਰੇਨ ਇਹਦਾ ਜਿਹੜਾ ਵਿਰੂਲੈਂਸ ਹੈ ਉਹ ਸਾਹਮਣੇ ਨਹੀਂ ਆਏਗਾ, ਅਸੀਂ ਇਹ ਕੋਈ ਵੀ ਨਹੀਂ ਕਹਿ ਸਕਦਾ ਕਿ ਇਹ ਕਿੰਨਾ ਸੀਰੀਅਸ ਹੋਏਗਾ ਜਾਂ ਕਿੰਨਾ ਘੱਟ ਸੀਰੀਅਸ ਹੋਏਗਾ। ਇਸ ਕਰਕੇ ਜਿਹੜੇ ਇਨੀਸ਼ੀਅਲ ਪ੍ਰੀਕੋਸ਼ਨਸ ਨੇ, ਮਾਸਕ ਪਹਿਨਣਾ, ਸੋਸ਼ਲ ਡਿਸਟੈਂਸਿੰਗ, ਡ੍ਰੋਪਲੇਟ ਇਨਫੈਕਸ਼ਨ ਨੂੰ ਰੋਕਣਾ, ਜਿੱਥੇ ਤੱਕ ਹੋ ਸਕੇ ਆਪਣਾ ਆਪਣੇ ਆਪ ਨੂੰ ਜਿਹੜਾ ਹੈਗਾ ਇਮਿਊਨਿਟੀ ਨੂੰ ਬੂਸਟ ਕਰਨਾ, ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਸਾਨੂੰ ਅੱਜ ਹੀ ਸ਼ੁਰੂ ਕਰਨੀ ਪੈਣੀ ਹੈ। ਜਿਹੜੇ ਸ਼ੁਰੂ ਦੇ ਵਿੱਚ ਪੀੜਿਤ ਹੋਣਗੇ, ਜੇ ਖੁਦਾ ਨਾ ਖਾਸਤਾ ਇਹ ਵਾਲਾ ਸਟ੍ਰੇਨ ਜਿਹੜਾ ਚਾਈਨਾ ਦਾ ਹੈਗਾ ਉਹ ਇੰਡੀਆ ਵਿੱਚ ਵੀ ਉਨੇ ਹੀ ਸੀਰੀਅਸਨੈਸ ਨਾਲ ਆਏਗਾ, ਤੇ ਜਿਹੜੇ ਸ਼ੁਰੂ 'ਚ ਲੋਕੀ ਪੀੜਿਤ ਹੋਣਗੇ ਉਹਨਾਂ ਨੂੰ ਇਹ ਬਹੁਤ ਤੇਜ਼ੀ ਨਾਲ ਅਫੈਕਟ ਕਰੇਗਾ ਔਰ ਉਹਦੇ ਵਿੱਚ ਸੀਰੀਅਸਨੈਸ ਬਹੁਤ ਜ਼ਿਆਦਾ ਪਾਈ ਜਾ ਸਕਦੀ ਹੈ। ਹਾਂ, ਸਾਡੇ ਜਿਹੜੇ ਹੋਸਪਿਟਲਸ ਨੇ, ਡਾਕਟਰਸ ਨੇ, ਸਾਇੰਟਿਸਟ ਨੇ ਉਹ ਕਾਫੀ ਹੱਦ ਤੱਕ ਇਸ ਬਿਮਾਰੀ ਬਾਰੇ ਉਹ ਜਾਣ ਚੁੱਕੇ ਨੇ, ਉਹਨਾਂ ਦੇ ਇਲਾਜ ਬਾਰੇ ਜਾਣ ਚੁੱਕੇ ਨੇ, ਮਗਰ ਇਹ ਇੰਨੀ ਤੇਜ਼ੀ ਨਾਲ ਫੈਲਦਾ, ਇਹਦੀ ਜਿਹੜੀ ਹੁਣ ਜਿਹੜੇ ਰਿਪੋਰਟਸ ਵੀ ਆ ਰਹੀਆਂ ਚਾਈਨਾ ਤੋਂ, ਆਰ ਫੈਕਟਰ ਜਿਹਨੂੰ ਅਸੀਂ ਕਹਿੰਦੇ ਮਲਟੀਪਲੀਕੇਸ਼ਨ ਫੈਕਟਰ, ਉਹ ਇੰਨਾ ਫਾਸਟ ਦੱਸਿਆ ਜਾ ਰਿਹਾ ਹੈ ਕਿ ਜੇ ਉਹ ਇੰਨਾ ਫਾਸਟ ਦੱਸ ਗਿਆ ਤਾਂ ਘੰਟਾ ਦੇ ਵਿੱਚ ਇਹ ਕਿੰਨੇ ਸੌ ਜਾਂ ਸੈਂਕੜਾ ਲੋਕਾਂ ਨੂੰ ਇਹ ਇਨਫੈਕਟ ਕਰ ਜਾਏਗਾ। ਤੋ ਇੰਨੀ ਜ਼ਿਆਦਾ ਤਾਦਾਦ ਵਿੱਚ ਅਗਰ ਮਰੀਜ਼ ਦਿਨੋ ਦਿਨ 'ਚ ਵਧਣਗੇ ਤੇ ਕੋਈ ਵੀ ਹੈਲਥ ਜਿਹੜੀ ਫੈਸਿਲਿਟੀ ਹੈਗੀ ਹੈ ਉਸਨੂੰ ਉਹ ਸੰਭਾਲ ਨਹੀਂ ਸਕੇਗੀ, ਇਹ ਚਾਹੇ ਇੰਡੀਆ ਹੋਵੇ ਜਾਂ ਅਮਰੀਕਾ ਹੋਵੇ ਜਾਂ ਚਾਈਨਾ ਹੋਵੇ ਜਾਂ ਕੋਈ ਵੀ ਦੇਸ਼। ਬਿਲਕੁਲ ਡਾਕਟਰ ਸਾਹਿਬ, ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਪਹਿਲੀ ਵੇਵ ਹੈ ਜੋ WHO ਕਹਿ ਰਿਹਾ ਕਿ ਹੁਣ ਤੋਂ ਲੈ ਕੇ ਮਿਡ ਜੈਨ ਤੱਕ ਚੱਲੇਗੀ, ਦੂਜੀ ਵੇਵ ਦਾ ਉਹਨੇ ਕਿਹਾ ਵੀ 21 ਜਨਵਰੀ ਤੋਂ ਆਨਵਰਡਸ ਯਾਨੀ ਕਿ ਫੈਬ ਲੇਟ ਤੱਕ ਚੱਲੇਗੀ, ਅਤੇ ਤੀਜੀ ਵੇਵ ਜਿਹੜੀ ਕਿ ਉਹਨੇ ਕਿਹਾ ਕਿ ਸਭ ਤੋਂ ਖਤਰਨਾਕ ਹੋ ਸਕਦੀ ਹੈ ਕਿ ਫੈਬ ਤੋਂ ਲੈ ਕੇ ਮਿਡ ਮਾਰਚ। ਹੁਣ ਜੈਨ, ਫੈਬ, ਮਾਰਚ ਪਿਛਲੀ ਵਾਰ ਵੀ ਡਾਕਟਰ ਸਾਹਿਬ ਇਹੀ ਚੀਜ਼ਾਂ ਹੋਈਆਂ ਸੀ ਜਦੋਂ COVID-19 ਆਇਆ ਸੀ, ਉਦੋਂ ਵੀ ਆਪਾਂ ਸ਼ੁਰੂਆਤ 'ਚ ਦੇਖਿਆ ਸੀ ਵੀ ਜੈਨ ਫੈਬ ਮਾਰਚ 'ਚ ਇਹ ਹੋਰ ਜ਼ਿਆਦਾ ਜਦੋਂ ਭਾਰਤ ਵਿੱਚ ਵੀ ਪਹੁੰਚਦਾ ਉਹਦਾ ਅਸਰ, ਫਿਰ ਆਪਾਂ ਜੂਨ ਤੱਕ ਦੇਖਦੇ ਰਹੇ ਹਾਂ ਕਿ ਸਾਰੇ ਜਾਣੂ ਹੀ ਆ ਵੀ ਹੋਸਪਿਟਲ 'ਚ ਵੀ ਬੈੱਡ ਦੀ ਸ਼ੋਰਟੇਜ, ਆਕਸੀਜਨ ਦੀ ਸ਼ੋਰਟੇਜ, ਇਸ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਹੁਣ ਵੀ ਉਹ ਵਾਲਾ ਦੌਰ ਨਿਕਲ ਗਿਆ, ਵੀ ਹੁਣ ਥੋੜ੍ਹਾ ਜਿਹਾ ਸਲੋ ਡਾਊਨ ਹੋ ਗਿਆ? ਇੱਕ ਇਹ ਦੂਜਾ ਸਵਾਲ ਇਸ ਤੋਂ ਜ਼ਰੂਰ ਦੱਸਣਾ ਕਿ ਕੋਈ ਵੀ ਮਹਾਂਮਾਰੀ ਹੈ ਉਸ ਨੂੰ ਘੱਟ ਤੋਂ ਘੱਟ ਖਤਮ ਹੋਣ 'ਚ ਯਾਨੀ ਕਿ ਬਿਲਕੁਲ ਖਤਮ ਹੋਣ 'ਚ ਕਿੰਨਾ ਕੁ ਸਮਾਂ ਲੱਗਦਾ? ਦੇਖੋ, ਇੱਕ ਤਾਂ ਮਹਾਂਮਾਰੀ ਹੈ, ਦੂਸਰਾ ਇਹ ਹੈ ਕਿ ਇਹ ਤੇ ਸ਼ੁਰੂ 'ਚ ਹੀ ਪਤਾ ਸੀਗਾ, ਜਿਵੇਂ ਅਸੀਂ
स्पैनिश फ्लू की गल करते हैं, हुण स्पैनिश फ्लू ने 100 साल पहला किनिया मौतां कीतियां सीगियां, उस तो बाद हुण हर साल आंदा है। असी वैक्सीन भी उहदे वास्ते तैयार कर ली है और वह बाइड फॉर्म के परमानेंटली जिहड़ा हैगा इनवायरमेंट उन्हें जगह बना ली है। इस ये जो ओमिक्रोन भी हैगा ये बारे भी ये सबनों सारे डॉक्टर्स से साइंटिस्ट को पता सीगा कि यह पूरी तरह नाल कभी भी नहीं जाएगा और ये आएगा। असी ये सिर्फ हर बार ही जदों आएगा असी ये देखना है कि यदि सीरियसनैस यदि विरुलेंस ये किन्नी हैगी है और इसनों हैंडल या टैकल करने वास्ते किहड़े किहड़े स्टैप्स नूं लेना पएगा। मैं ये तुहानूं दसना चाहूंगा कि हिंदुस्तान ने इस बहुत ही अच्छी तरह टैकल किया है, ये करके सराहना भी सारे वर्ल्ड इस गवर्नमेंट की हुई है। तो मैं ये तुहानूं कहूंगा कि जीनोम सिक्वेंसिंग के सेंटर जिहड़े पहला एक हुंदा सीगा सारे मुल्क विच हुण कई हो गए ने और ये जिहड़े सैंपल टैसटिंग जिहड़ी हैगी है इहदी सुविधा जिहड़ी हैगी है हुण ये कोने कोने च फैल गई है और बहुत छेती असी ये जान पावांगे कि ये जिहड़ा स्ट्रेन है इंडिया दे विच जिहड़ा हैगा उह किहड़ा परसेंट किन्ने परसेंटेज ओमिक्रॉन दा हैगा ते किन्ना परसेंटेज बाकी उहदे जिहड़े वेरिएंट है उह ने। उहदे हिसाब नाल सानूं टाइम टू टाइम स्ट्रैटेजी जिहड़ी हैगी है इवॉल्व करनी पैनी है। WHO जिहड़ा है उह भी काफ़ी हद तक पहले नालों इस बीमारी वास्ते उह तैयार होया होया है और उहदी समझ भी ज़्यादा हुई हुई है। सो ओवरऑल जिहड़ी इहदा समझ हैगी है इस बारे ये अज के दिन च जो पहली वेव तो नालों बहुत ज्यादा हैगी है मगर परसनल प्रोटेक्शन इस तो वड्डी कोई चीज नहीं हैगी। तुसी होर किसी दे ते विश्वास करो उहदे बजाय तुसी अपने उत्ते विश्वास करो, अपने परिवार नूं अपने आप नूं अपने सके संबंधियों नूं दूर रखो, सोशल डिस्टेंसिंग मास्क स्प्रैड करन दे जिन्ने भी तरीके ने उहनां नूं किवें उहदे विच बैरियर लैके आना उहनां नूं तोड़ना है अपने हद तक नहीं लैके आना, इन्हां चीज़ां का जिहड़ा हैगा उह तुसी परसनल लैवल ते ही करना है और इस तो वड्डा कोई बचाव नहीं है। डॉक्टर साहब तुसी गल कीती विश्वास की, अपन इत्थे दे लोग किन्ना क विश्वास करते हैं तुहानूं भी पता है कि जदों तक चीज़ा सही थोड़ियां जिहियां भी सही हुंदियां तो उन्होंने ये लगन लग जाता कि डॉक्टर की जिहड़ी सलाह है शायद आपके परसनल फायदे वास्ते ही एक नैक्सस बन गया। आपां इह अक्सर कहिंदे रहिंदे हां नहीं जी इन्होंने दवाइया वेचनिया सीगियां हुण इन्होंने वह दवाइया चला दित्तियां इन्हां दी सैटिंग ओ हुण मास्क वेचने सी इहदे नाल कुछ नहीं होना, तो मतलब जो आम जनता है विश्वास उन्होंने शायद ये डॉक्टर के विश्वास ही उठ जाता एक लैवल तो आने तो बाद उन्होंने लगता है कि असी क्यों। कारण यह है कि जो ये कहा जाता भी घरों बाहर ना निकलो काम पर नहीं जाना तो कितना कि क्योंकि आखिरकार इतने यहोजी का कोई फैसिलिटी है नहीं कि सरकार उन्होंने मदद करे, इतने उन्हें जो बाहर नहीं जाएगा कमाऊगा नहीं तो घरें रोटी नहीं बननी। आम लोग इस जिंदगी ही सारा दिन जद्दोजहद रही है। तुहानू लगता कि हुण घट तो घट यहोजा दौर तो नहीं आएगा क्योंकि पिछला दौर सड़क खाली देखी आप बेरोजगार लोग देखे बहुत स्लो डाउन हो गया लोगों के फाइनैशली क्राइसिस बहुत आए इनिया मौत कारण सब तो व्डा मौत का यही होंगे सब तो व्डा डॉक्टर साहब कारण यह होंगे कि पेशेंट गड्डी हों चाहे वह मैक्स होस्पिटल जाता स तो कहें बैड नहीं उन्होंने फोर्टिस लैके जाते बैड नहीं लेकिन जो पेशेंट बैठा हों शायद वह बच जाता पर पेशेंट जो ये देख लेंदा कि अच्छा मेरे वास्ते तो बैड ही है नहीं यहाँ मतलब हूँ तो मैं गया अद्धा तो वह वैसे ही मर जाता सूँ लगता कि हूँ तो मैंने कोई बचाने वाला ही है नहीं जो डॉक्टर ही नहीं हाथ पाने वाला तबीयत मेरी खराब है सह मैनू आ नहीं रहा वो तो गिवअप कर जाता बहुत सारिया मौत तो एनजाइटी की वजह मैं लगता कि हुई है जी। देखो ये जो पिछले वेव 2 साल भी नहीं हुए अजे जो खत्म हुई है और जिस हालात में अभी गुजरे सानू ये रियलिटी में पता है कि कितना खतरनाक है और ये मौत की दर बहुत ज्यादा हैगी है और जो कंप्लीकेशन है ने और जो बाद इफेक्ट जो अजे तक भी मौजूद है ने वो सारी चीजा जी है साढ़े सामने ने। देखो इंसानी फितरत है कि वह बड़ी छेती भूल जाता है। तुम पहली गल करते हो कि असं अपने आप न पिछे रखते हैं तो जेडे असी पैसे मटीरियलिस्टिक थिंग्स उन्होंने असं सामने रखते हैं उदे करके जरा मनुष्य है वह ये छोटे जे वायरस ने इस सारी दुनिया च तरह तरह मचा दी सी। सो मेरी एक गुजारिश है तुहाडे माध्यम तो कि लोग इस डरन नहीं मगर ये सतर्क रहना जरा है बहुत जरूरी है और शुरू में जेडे पकड़े गए उन्होंने सानू जो पता नहीं होगा कि यह कहड़ा स्ट्रेन है और ये खास दवाइया कोई होर भी लोड़ पेगी नहीं पेगी तो जेडे शुरू के बंदे जेडे चपेट च आएंगे
ਉਹਨਾਂ ਵਿੱਚ ਸੀਰੀਅਸਨੈਸ ਹੋ ਸਕਦੀ ਹੈ, ਉਹਨਾਂ ਵਿੱਚ ਮੌਤ ਦੀ ਦਰ ਵੀ ਵੱਧ ਸਕਦੀ ਹੈ। ਔਰ ਚਾਈਨਾ ਵਿੱਚ ਇੱਕ ਕਲੀਅਰ ਇੰਡੀਕੇਸ਼ਨ ਆ ਰਹੀ ਹੈ ਕਿ ਇਹਦਾ ਮਲਟੀਪਲੀਕੇਸ਼ਨ ਫੈਕਟਰ ਆਰ ਫੈਕਟਰ ਬਹੁਤ ਜ਼ਿਆਦਾ ਹੈ, ਜਿਹਦਾ ਬਿਲਕੁਲ ਸਹੀ ਜਿਹੜੀ ਮੈਂ ਸ਼ਬਦਾਂ ਵਿੱਚ ਆਮ ਸ਼ਬਦਾਂ ਵਿੱਚ ਗੱਲ ਕਰਾਂ, ਇਹਦਾ ਮਤਲਬ ਇਹ ਹੈ ਕਿ ਇਨਫੈਕਸ਼ਨ ਦੀ ਰੇਟ ਬਹੁਤ ਜਲਦੀ ਮਲਟੀਪਲਾਈ ਕਰੇਗੀ ਫਰੋਮ ਵਨ ਪਰਸਨ ਟੂ ਅਦਰ ਪਰਸਨਸ। ਇਸ ਕਰਕੇ ਇਹ ਹੋਸਪਿਟਲ ਤਾਂ ਹੀ ਕਰਕੇ ਇੱਕਦਮ ਜਿੱਥੇ 100 ਬੈੱਡ ਹੈਗੇ ਉੱਥੇ 500 ਲੋਕੀ ਦਾਖਲ ਹੋਣਗੇ, ਔਰ ਉਹ ਜਿਹੜੀ ਉਸ ਮੈਡੀਕਲ ਫੈਸਿਲਿਟੀ ਦੀ ਕਮੀ ਦੇ ਕਾਰਨ ਕਿੰਨੇ ਲੋਕਾਂ ਦੀ ਮੌਤ ਹੋ ਸਕਦੀ ਹੈ। ਸੋ ਮੇਰੀ ਇਹ ਪ੍ਰਾਰਥਨਾ ਹੈਗੀ ਹੈ ਕਿ ਪਰਸਨਲ ਪ੍ਰੋਟੈਕਸ਼ਨ ਜਿਹੜੇ ਸਾਨੂੰ ਸਭ ਨੂੰ ਪਤਾ ਹੈ ਕੀ ਚੀਜ਼ਾਂ ਕਰਨੀਆਂ ਹੈਗੀਆਂ, ਇਮੀਡੀਏਟਲੀ ਸਟਾਰਟ ਕਰੋ। ਅਸੀਂ ਅੱਜ ਹੋਸਪਿਟਲ ਆਪਣੇ ਵਿੱਚ ਹੀ ਹਦਾਇਤ ਦੇ ਦਿੱਤੀ ਹੈ ਕਿ ਪਬਲਿਕ ਪਲੇਸਿਸ ਦੇ ਜਿੰਨੇ ਵੀ ਪ੍ਰੋਟੋਕਾਲਸ ਨੇ ਉਹ ਇਹ ਬੈਰੀਅਰ ਨੂੰ ਕਰਨ ਵਾਸਤੇ ਇਹ ਅਸੀਂ ਕੱਲ੍ਹ ਤੋਂ ਸਵੇਰੇ ਤੋਂ ਸ਼ੁਰੂ ਕਰ ਰਹੇ। ਡਾਕਟਰ ਸਾਹਿਬ, ਓਮੀਕੋਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਓਮੀਕੋਨ ਅਤੇ ਜਿਹੜਾ ਕੋਵਿਡ ਪਹਿਲਾਂ ਵਾਲਾ ਕਰੋਨਾ ਵਾਇਰਸ ਸੀ, ਉਹਦੇ 'ਚ ਸਿਮਟਮ ਸੇਮ ਹੀ ਨੇ ਕਿ ਸਿਮਟਮ 'ਚ ਵੀ ਫਰਕ ਹੈ ਕੁਛ? ਇਸ ਬਾਰੇ ਵੀ ਜ਼ਰੂਰ ਦਰਸ਼ਕਾਂ ਨੂੰ ਜਾਣਕਾਰੀ ਦਿਓ। ਅਤੇ ਦੂਜਾ, ਕੀ ਜਿਸ ਤਰੀਕੇ ਨਾਲ ਚਾਹ ਅਸੀਂ ਦੱਸਿਆ ਜਾਂਦਾ ਸੀ ਵੀ ਅਦਰਕ ਵਾਲੀ ਚਾਹ, ਉਸ ਤਰੀਕੇ ਨਾਲ ਗਰਮ ਪਾਣੀ, ਕੀ ਉਹਦੇ ਵਾਸਤੇ ਕੀ ਮਤਲਬ ਚੇਂਜਿਸ ਕੀ ਲਿਆਉਣਾ ਪੈਣਗਾ, ਹੈਬਿਟਸ ਕਿਹੜੀਆਂ ਚੇਂਜ ਕਰਨੀਆਂ ਪੈਣਗੀਆਂ ਖਾਣ ਪੀਣ 'ਚ? ਦੇਖੋ, ਇਮਿਊਨਿਟੀ ਲੈਵਲ ਨੂੰ ਵਧਾਉਣਾ ਬਹੁਤ ਜ਼ਰੂਰੀ ਹੈ। ਉਹਦੇ ਵਿੱਚ ਅਗੇਨ ਇਹ ਹੈ ਕਿ ਜਿਹੜੇ ਵੀ ਫਲ ਫਰੂਟ ਨੇ ਜਿਹਨਾਂ ਵਿੱਚ ਵਿਟਾਮਿਨਸ ਨੇ, ਐਨਜ਼ਾਈਮਸ ਨੇ, ਇਹ ਸਾਰੀ ਚੀਜ਼ਾਂ ਜਿਹੜੇ ਅੱਛੇ ਪਦਾਰਥ ਨੇ, ਉਹਨਾਂ ਨੂੰ ਅਸੀਂ ਉਹਨਾਂ ਦਾ ਇਸਤੇਮਾਲ ਕਰਨਾ ਬਹੁਤ ਜ਼ਰੂਰੀ ਹੈ। ਸਨ ਐਕਸਪੋਜਰ ਇਜ਼ ਵੈਰੀ ਵੈਰੀ ਇੰਪੋਰਟੈਂਟ। ਪੋਲਿਊਸ਼ਨ ਲੈਵਲ ਨੂੰ ਘਟਾਉਣਾ ਪੈਣਾ ਹੈ, ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਹੈ ਤਾਂ ਕਿ ਅਸੀਂ ਜਿਹੜੇ ਨੋਰਮਲ ਵਾਇਰਸਿਸ ਨੇ ਉਹਨਾਂ ਦੇ ਚਪੇਟ 'ਚ ਨਾ ਆਈਏ, ਕਿਉਂਕਿ ਸਰਦੀਆਂ ਦੀ ਮੇਨ ਪ੍ਰੋਬਲਮ ਇਹ ਹੈ ਕਿ ਨੋਰਮਲ ਖਾਂਸੀ ਜ਼ੁਕਾਮ ਦੇ ਵਾਇਰਸ ਜਿਹੜੇ ਹੈਗੇ ਨੇ ਉਹ ਵੀ ਇਨਵਾਇਰਮੈਂਟ ਵਿੱਚ ਵੱਧ ਜਾਂਦੇ ਨੇ। ਉਹਨਾਂ ਦੇ ਕਰਕੇ ਅਗਰ ਅਸੀਂ ਉਹਦੇ ਨਾਲ ਪੀੜਿਤ ਹੋਵਾਂਗੇ ਤਾਂ ਸਾਡੀ ਇਮਿਊਨਿਟੀ ਆਪਣੇ ਆਪ ਘੱਟ ਜਾਏਗੀ। ਜਦੋਂ ਸਾਡੀ ਇਮਿਊਨਿਟੀ ਘਟੇਗੀ ਤੇ ਸਾਨੂੰ ਉਹ ਚਾਂਸਿਸ ਆਫ ਓਮਿਕਰੋਨ ਜਾਂ ਕੋਵਿਡ ਜਿਹੜੇ ਹੈਗੇ ਨੇ ਉਹਨਾਂ ਨੂੰ ਉਹਦੇ ਚਪੇਟ 'ਚ ਆਉਣ ਦੇ ਵੀ ਚਾਂਸਿਸ ਵੱਧ ਜਾਂਦੇ ਨੇ। ਨਾ, ਦੂਸਰੀ ਗੱਲ ਇਹ ਹੈ, ਤੁਸੀਂ ਕਿਹਾ ਕਿ ਸਾਈਨ ਐਂਡ ਸਿਮਟਮਸ, ਇਸੀ ਸਾਈਨ ਐਂਡ ਸਿਮਟਮਸ ਆਲਮੋਸਟ ਮਿਲਦੇ ਜੁਲਦੇ ਸੀਗੇ, ਮਗਰ ਓਮਿਕਰੋਨ ਜਿਹੜਾ ਬਾਅਦ 'ਚ ਸਟ੍ਰੇਨ ਆਇਆ ਉਹ ਥੋੜ੍ਹਾ ਜਿਹਾ ਘੱਟ ਵਿਰੂਲੈਂਟ ਸੀਗਾ, ਉਹਦੇ ਸੀਰੀਅਸਨੈਸ ਘੱਟ ਪਾਈ ਗਈ ਸੀਗੀ। ਤਦ ਤੱਕ ਵੈਕਸੀਨੇਸ਼ਨ ਜਿਹੜੀ ਹੈਗੀ ਉਹ ਵੀ ਕਾਫੀ ਹੱਦ ਤੱਕ ਲੋਕਾਂ ਨੂੰ ਲੱਗ ਚੁੱਕੀ ਸੀਗੀ, ਔਰ ਲੋਕੀ ਜਿਹੜੇ ਆਮ ਜਿਹੜੇ ਪ੍ਰਿਕੋਸ਼ਨ ਸੀਗੇ ਉਹਨਾਂ ਨੂੰ ਵੀ ਇਸਤੇਮਾਲ 'ਚ ਲੈ ਕੇ ਆ ਰਹੇ ਸੀ, ਸੀਰੀਅਸਨੈਸ ਆ ਗਈ ਸੀਗੀ। ਇਸੇ ਕਰਕੇ ਮੈਂ ਦੁਬਾਰਾ ਦੁਬਾਰਾ ਇਹ ਦੁਹਰਾਉਣਾ ਚਾਹੁੰਦਾ ਹੈ ਕਿ ਜਿਹੜੇ ਸ਼ੁਰੂ 'ਚ ਚਪੇਟ 'ਚ ਆਉਣਗੇ, ਸਾਨੂੰ ਅਜੇ ਤੱਕ ਨਵੇਂ ਜਿਹੇ ਸਟ੍ਰੇਨ ਹੈ ਉਹਦੇ ਬਾਰੇ ਦੋ ਤਰ੍ਹਾਂ ਦੀ ਰਾਏ ਆ ਰਹੀ ਹੈ। ਜਦ ਤੱਕ ਸਾਨੂੰ ਪੱਕਾ ਨਾ ਹੋ ਜਾਏ ਕਿ ਇਹ ਜਿਹੜੀ ਨਈ ਸਟ੍ਰੇਨ ਹੈਗੀ ਹੈ ਇਹ ਕਿੰਨੀ ਸੀਰੀਅਸਨੈਸ ਪੈਦਾ ਕਰੇਗੀ, ਅਸੀਂ ਸਾਰੇ ਪਰਸਨਲ ਲੈਵਲ ਤੇ ਔਰ ਆਪਣੀ ਕਮਿਊਨਿਟੀ ਦੇ ਲੈਵਲ ਤੇ ਅਸੀਂ ਸਾਰੇ ਪ੍ਰਿਕੋਸ਼ਨ ਲੈਣੇ ਹੈ ਤਾਂ ਕਿ ਉਹ ਸਾਨੂੰ ਨਾ ਹੋਏ ਔਰ ਸਾਡੇ ਦੇ ਰਾਹੀਂ ਲੋਕਾਂ ਨੂੰ ਨਾ ਫੈਲੇ। ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਕਿ 15 ਦਿਨ ਜਾਂ ਮਹੀਨੇ ਤੱਕ ਭਾਰਤ ਦੇ ਵਿੱਚ ਸਥਿਤੀ ਥੋੜ੍ਹੀ ਕਲੀਅਰ ਹੋ ਜਾਏਗੀ? ਕਿ ਵਾਕਈ ਇਹ ਵੀ ਹੋ ਸਕਦਾ ਕਿ ਇਹ ਜਿਹੜਾ ਵਾਇਰਸ ਹੈ ਸਾਡੀ ਸਰਹੱਦ ਦੇ ਇੱਧਰਲੇ ਪਾਸੇ ਆਵੇ ਹੀ ਨਾ, ਕਿ ਸਿਰਫ ਜਪਾਨ, ਕਿਉਂਕਿ ਹਾਲੇ ਤੱਕ ਜਪਾਨ, ਕੋਰੀਆ, US, ਤਾਇਵਾਨ, ਹਾਂਗਕਾਂਗ ਇਹੀ ਜਿਹੜੇ ਮੁਲਕ ਨੇ ਮਤਲਬ ਇਸ ਨਾਲ ਹਾਲੇ ਇਨਫੈਕਟਿਡ ਜ਼ਿਆਦਾ ਹੋਏ ਨੇ, ਤਾਂ ਕੀ ਤੁਹਾਨੂੰ ਲੱਗਦਾ ਕਿ ਮਤਲਬ ਜਨਵਰੀ ਤੱਕ ਸਥਿਤੀ ਕਲੀਅਰ ਹੋ ਸਕਦੀ ਹੈ? ਹੋਏਗੀ, ਯੈਸ, ਆਈ ਥਿੰਕ ਕਾਫੀ ਹੱਦ ਤੱਕ ਇਹ ਸਮਝਿਆ ਜਾਂਦਾ ਹੈ ਕਿ ਜਨਵਰੀ ਤੱਕ ਹਿੰਦੁਸਤਾਨ 'ਚ ਕਿਹੋ ਜਿਹਾ ਸਟ੍ਰੇਨ ਆਏਗਾ, ਕਿੰਨੇ ਲੈਵਲ 'ਤੇ ਆਏਗਾ, ਕਿੰਨੀ ਉਹਦਾ ਮਲਟੀਪਲੀਕੇਸ਼ਨ ਫੈਕਟਰ ਹੋਏਗਾ, ਕੀ ਉਹਦੀ ਵੇਰੀਏਸ਼ਨ ਹੋਏਗੀ, ਇਹ ਸਾਰੀ ਗੱਲਾਂ ਦਾ ਸਾਨੂੰ 1 ਮਹੀਨੇ ਦੇ ਵਿੱਚ ਪਤਾ ਹੋਣਾ ਲੱਗਣਾ ਚਾਹੀਦਾ ਹੈਗਾ। ਔਰ ਗਵਰਨਮੈਂਟ ਆਲਰੇਡੀ ਇਸ ਵੇਲੇ ਇੰਨੀ ਪ੍ਰੋਐਕਟਿਵ ਹੈਗੀ ਹੈ ਕਿ ਅਜੇ ਕੱਲ੍ਹ ਪਰਸੋਂ ਹੀ ਚਾਈਨਾ ਤੋਂ ਇਹ ਖ਼ਬਰ ਨਿਕਲੀ ਹੈ ਔਰ ਅਸੀਂ ਅੱਜ ਗਵਰਨਮੈਂਟ ਆਫ ਇੰਡੀਆ ਹੈਲਥ ਮਿਨਿਸਟਰੀ ਨੇ ਇਹ ਅਲਰਟ ਜਿਹੜਾ ਹੈਗਾ ਉਹ ਜਾਰੀ ਕਰ ਦਿੱਤਾ ਹੈ। ਸੋ ਵੀ ਆਰ ਬੀਇੰਗ ਵੈਰੀ ਵੈਰੀ ਪ੍ਰੋਐਕਟਿਵ, ਬਟ ਸਿਰਫ ਇਹ ਹੈ ਕਿ ਸਾਨੂੰ ਲੋਕ ਅਸੀਂ ਜਿਹੜੇ ਲੋਕਾਂ ਨੂੰ ਹੈ ਆਪਣੇ ਪੱਧਰ 'ਤੇ ਅਸੀਂ ਜਿਹੜੇ ਗਵਰਨਮੈਂਟ ਦੀ ਸਹਾਇਤਾ ਕਰਨ ਤਾਂ ਕਿ ਆਪਣੇ ਆਪ ਨੂੰ ਪਹਿਲਾਂ ਬਚਾਵ ਕਰੀਏ, ਆਪਣੇ ਪਰਿਵਾਰ ਦਾ ਬਚਾਵ ਕਰੀਏ, ਆਪਣੇ ਸਕੇ ਸੰਬੰਧੀਆਂ ਦਾ ਬਚਾਵ ਕਰੀਏ, ਆਪਣੇ ਨਾਲ ਵਾਲਿਆਂ ਦਾ ਬਚਾਵ ਕਰੀਏ, ਜਿੱਥੇ ਅਸੀਂ ਕੰਮ ਕਰਦੇ ਹਾਂ ਉੱਥੇ ਅਸੀਂ ਪ੍ਰੋਟੋਕੋਲ ਨੂੰ ਲਾਗੂ ਕਰੀਏ। ਇਹਦੇ ਵਿੱਚ ਦੇਰ ਕਰਨ 'ਚ ਤਾਂ ਕੋਈ ਸਮਝਦਾਰੀ ਹੈ ਨਹੀਂ ਹੈ, ਜਲਦੀ ਕਰ ਲਓਗੇ, ਮਾਸਕ ਪਹਿਨ ਲਓਗੇ, ਸੋਸ਼ਲ ਡਿਸਟੈਂਸਿੰਗ ਕਰ ਲਓਗੇ, ਬਾਕੀ ਪ੍ਰਿਕੋਸ਼ਨ ਲੈ ਲਓਗੇ, ਇਹਦੇ 'ਚ ਕੀ ਪ੍ਰੋਬਲਮ ਹੈ? ਦੇਰ ਇਜ਼ ਨੋ ਪ੍ਰੋਬਲਮ ਇਨ ਦੈਟ। ਤੁਸੀਂ ਆਪਣੇ ਵਾਸਤੇ ਕਰ ਰਹੇ ਹੋ, ਆਪਣੇ ਸਕੇ ਸੰਬੰਧੀਆਂ ਵਾਸਤੇ ਕਰ ਰਹੇ ਹੋ, ਤੇ ਮੇਰੀ ਪ੍ਰਾਰਥਨਾ ਇਹੀ ਹੈ, ਅਗੇਨ ਬਾਰ ਬਾਰ ਮੈਂ ਇਹ ਕਹਿੰਦਾ ਕਿ ਜੇ ਕੱਲ੍ਹ ਕਰਨਾ ਉਹਨੂੰ ਅੱਜ ਕਰੋ ਤਾਂ ਕਿ ਤੁਸੀਂ ਘੱਟ ਤੋਂ ਘੱਟ ਇਹ ਨਾ ਖੁਦ ਪੀੜਿਤ ਹੋ ਤੇ ਨਾ ਇੱਕ ਸਬਬ ਬਣੋ ਕਿ ਲੋਕਾਂ ਨੂੰ ਤੁਸੀਂ ਪੀੜਿਤ ਕਰ ਪਾਏ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਇੱਕ ਬਹੁਤ ਵੱਡੇ ਮੁੱਦੇ ਤੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡਾ ਬਣ ਸਕਦਾ ਤੇ ਸਾਡੀ ਸਿਹਤ ਨਾਲ ਜੁੜਿਆ ਹੋਇਆ, ਕਿਉਂਕਿ ਅਸੀਂ ਇਹ ਸਭ ਚੀਜ਼ਾਂ ਝੇਲ ਚੁੱਕੇ ਹਾਂ।
तो दोबारा उस दौर च नहीं जाना चाहते, उस मुद्दे पर अपने विचार रखे। तुहाडा बहुत बहुत धन्यवाद, सत श्री अकाल। बिल्कुल डॉक्टर साहब ने कहा कि जिहड़ी चीज आपां बाद च करनी है हुणे कर लो, तां कोई गुरेज नहीं। बाद च भी सोशल डिस्टेंसिंग ते जावांगे, बाद च भी मास्क लावांगे, बाद च भी आपां सैनिटाइजर की वरतों करांगे। तो वह अज तो ही क्यों नहीं, क्योंकि खबरां जिहड़ियां आ रहियां ने, जिहड़े आंकड़े आ रहे ने, वह चंगे नहीं। हालांकि भारत जिहड़े सेहत विभाग ने उन्होंने ये एडवाइजरी जारी कर दी है कि एयरपोर्ट पर भी रेंडम चैकिंग होनी शुरू हो गई है। तो इसलिए तुहानू भी असीं यही गुजारिश करते हैं कि घट तो घट जिन्ना हो सके आपां सावधानी जरूर वरतीए, क्योंकि खबरां चंगियां नहीं। खैर, यह सी अज दा नज़रिया। कल फिर मिलांगे नवीं खबर ते नज़र लैके, नज़रिया ब्यौण दा विच। तद तक तो मैनूं इजाजत, सत श्री अकाल।